हाय दोस्तों, वेलकम बैक टू माय चैनल। मेरा नाम है सुनील ते परमात्मा की कृपा नाल मैं भी ठीक हाँ। उम्मीद करदा तुसी भी सारे ठीक होंगे। चलो शुरू कर दे फिर आज दा व्लॉग। नन्या ते मम्मी तुहानू पता ही है कल दे गए हुए हैं, तो नन्या मम्मी दा फोन आया था सवेरे। रात तो बिल्कुल ही वो मना कर रही थी घर आने तो, ते नन्या तो घर आने तो इस करके मना कर रही है क्योंकि उन्हें पता है कि ट्यूशन जाना पैना भी पढ़ना पैना। तो मम्मी कहते सवेर का लग्या होया वह पेट दर्द कारण, क्योंकि रात गई हुई थी मामा दे उधर घर, तो उत्थे छोटी कुड़ी है नित्या, तो उदे नाल मम्मी कहते बहुत टप्पी है, सारी रात टप्पीगी तो ये गोडी बहुत छेती पैंदी है। तो सवेरे मम्मी ने कहा होना भी चल घर चलते हैं, तो मना कर रही तो ना ही गोडी कढ़वा रही थी, तो मम्मी जबरदस्ती लैके गए। मम्मी कहते नाल कोई आंटी है भी उन्होंने कोल लैके गए, तो उत्थे जाके फिर जब जबरदस्ती फड़ी तो हुण रोन लगी हुई है। मम्मी कहते भी कह रही है कि पापा कोल जाना है। मैडम क्या बना रही है अज? आलू वाले परौंठे। चल फिर तो आलू वाले परौंठे नाल क्या है? दही का। जल्दी बना फिर भुख लगी हुई है बहुत। लो जी साड़ी आन्या भी उठ गई है हुण। ए आन्या उठ गई है? उठ गई? आ देखो उठदी सार, हाशी हाशी करा लो इतो। रोटी खानी है तू? आजा पापा रोटी खान लगे हैं, आजा पापा ने रोटी खा लै। अन्या दीदी तो नहीं खाती नन्या, तू तो खा लै कि हाशी हाशी खानी है तू। ये दिन की शुरुआत देख लो हस के कर दी है, ताई सारा दिन मेरा काका खुश रहता है। नन्या रो के कर दी थी तो सारा दिन रोई जाती थी। मेरी अन्या नहा के आ गई है देख लो। ये गुड्डू आज तू सच्ची तो कुई बनना था है अन्या? क्यों केड़ी गल? सोचो केड़ी आ, तू दस ना केड़ी है। पहले अपना हाथ दो। गुड़ी चढ़ी फीकी चढ़ी देखो सिर्फ मैं, क्योंकि सवेर का मैं एक तो सवेरे लेट हो गया, मैं 8 बजे शॉप खोली, अगे 7:30 बजे खोलता, तो एक उपरों फिर दुध दही वाला अज पता नहीं गड्डी आई नहीं वेरका दी, इस करके दुध भी नहीं आया, फिर मैं उत्थे लैन गया। इसी चक्कर अद्धा दिन लंघ गया ते मैं नहाता भी नहीं अजे। नहीं पर मैं चलो नहा लैंदा, क्योंकि कपड़े भी मैं कल आड़े पाए हुए हैं ते चेंज करदा फटाफट, क्योंकि ये तो दोनों। एक मिनट रुको, एक काम करना है। क्या करना है? मैं कुछ ऑर्डर करना चाहती हूं खाने, बहुत ज्यादा भूख लगी हुई है ते मन कर रहा बर्गर खाने का मेरा। बर्गर कर दे दो ऑर्डर। आ तो को थोड़ी गल ताई ता मैं करवानी है। देख लो आ कुड़ी कैसे काम करती है, कहती तुसी ऑर्डर कर दो, मैं क्या चल मैं कर दिंदा, मैनू क्या पता। जब मैं उन्होंने होम डिलीवरी ले गया, वो कहते घट्टो घट 300 रुपये का ऑर्डर चाहिए ता घर आऊगा, तो इन्हें खाना एक बर्गर, तो सो दे लिए होम डिलीवरी करा रही है उतो। हाँ भी तू मैनू कह दे भी इदे तो मैं बर्गर खाना, मैं ले आऊँगा जाके, तो एक ऑर्डर लिए अगले ने एक बर्गर तेरे लिए इतने आना है दसी। हूँ मैं भी नहा के आ चुका है, तो हूँ मैं आन्या कमल की कैटागिरी के बीच आ गया, नहीं तो इन्होंने मैं बहुत बार सुना लिया कि नहाते नहीं तुम नहाते नहीं। आन्या आन्या बर्गर भी तैयार हो गया, मेरा फोन आया था। आ गया फोन उन्होंने, मेरा बर्गर लिया बस कह रहे स्कूटरी पर कितना जाओगी, ये तो बर्गर नहीं पुजता हो गया जाने ने। अन्या ए अन्या
ਉੱਪਰ ਦੇਖੀ ਕੋਈ ਮੈਂ ਬਿੱਲੂ ਜਾਣਾ ਪਾਪਾ ਨਾਲ ਦੱਸ ਜਾਣਾ ਜਾਣਾ ਕਿੱਦਾਂ ਲੈ ਕੇ ਚੱਲੂ ਤੈਨੂੰ ਮੈਂ ਦੱਸੀ ਕਿੱਦਾਂ ਲੈ ਕੇ ਚੱਲੂ ਆਪਣੇ ਗੂਗਲੇ ਨੂੰ ਮੈਂ ਲੋਕ ਲਗਾ ਕੇ ਚੱਲਿਆ ਸ਼ੋਪ ਨੂੰ ਮਤਲਬ ਬਾਹਰ ਆ ਸ਼ੀਸ਼ੇ ਦੇ ਗੇਟ ਨੂੰ ਲੋਕ ਲਗਾ ਕੇ ਕਿਉਂਕਿ ਆਨਿਆਂ ਲੱਗੀ ਹੋਈ ਆ ਰੋਣ ਫਿਰ ਕਮਲ ਤੋਂ ਬਾਹਰ ਦੇਖ ਨਹੀਂ ਆਉਣਾ ਸ਼ੋਪ ਦੇ ਵਿੱਚ ਪਹੁੰਚ ਗਿਆ ਵਰਕਰ ਵਾਲੀ ਅਤੇ ਕੋਈ ਵੀ ਨਹੀਂ ਤਾਂ ਆ ਰਹੀ ਉੱਪਰ ਲੈ ਲਿਆ ਚੱਲਦੇ ਫਟਾਫਟ ਘਰ ਲਾ ਲੈ ਫੜ ਦੇਖ ਲੈ ਮੈਂ ਕਿੰਨੀ ਛੇਤੀ ਆ ਗਿਆ ਟਾਈਮ ਲੱਗਿਆ ਇਹ 5 ਮਿੰਟ ਵੀ ਨਹੀਂ ਲੱਗੇ ਹੋਣੇ ਮੈਂ ਇੰਨੀ ਸਪੀਡ 'ਚ ਹੀ ਗਿਆ ਆਨਿਆ ਦੇਖ ਲਓ ਕਿੰਨੀ ਸੋਹਣੀ ਬੈਠ ਕੇ ਉਹਦੇ ਵੀਡੀਓ ਬਣਵਾ ਰਹੀ ਸੀ ਇੰਸਟਾਗ੍ਰਾਮ 'ਚ ਇਹ ਆਨਿਆ ਆਨਿਆ ਗੁੱਡੂ ਮੰਮੀ ਦਾ ਫੋਨ ਆਇਆ ਸੀਗਾ ਰੋਪੜ ਤੋਂ ਤਾਂ ਮੰਮੀ ਕਹਿੰਦੇ ਸੁਬਹਾ ਤਾਂ ਅਨੰਨਿਆ ਕਹਿ ਰਹੀ ਸੀ ਜਦ ਉਹਦੇ ਦਰਦ ਹੋ ਰਹੀ ਸੀ ਦੇਖ ਲਓ ਤਾਂ ਉਸ ਟਾਈਮ ਤਾਂ ਕਹਿ ਰਹੀ ਸੀ ਕਿ ਪਾਪਾ ਨੂੰ ਬੁਲਾ ਲਓ ਮੈਂ ਘਰ ਜਾਣਾ ਅਤੇ ਹੁਣ ਮੰਮੀ ਨੇ ਉਹਨੂੰ ਦੱਸਤਾ ਵੀ ਹਾਂ ਤੂੰ ਟਿਊਸ਼ਨ ਵੀ ਜਾਣਾ ਤਾਂ ਜਦ ਹੀ ਕੁੜੀ ਨੇ ਗੱਲ ਵੀ ਨਹੀਂ ਕੀਤੀ ਦੇਖ ਲਓ ਸਾਡੇ ਨਾਲ ਕਿਸੇ ਨਾਲ ਵੀ ਗੱਲ ਨਹੀਂ ਕੀਤੀ ਕਿਉਂਕਿ ਉਹਨੂੰ ਪਤਾ ਵੀ ਟਿਊਸ਼ਨ ਪੜ੍ਹਨ ਦੇ ਨਾਂ ਪਰ ਤਾਂ ਤੁਹਾਨੂੰ ਪਤਾ ਕਿਆ ਹਾਲ ਹੈ ਉਹਦਾ ਇਸ ਕਰਕੇ ਉਹ ਕਹਿੰਦੀ ਮੈਂ ਨਹੀਂ ਜਾਣਾ ਹੁਣ ਮੰਮੀ ਕਹਿੰਦੇ ਵੀ ਹੁਣ ਤਾਂ ਨਾਮ ਵੀ ਨਹੀਂ ਲੈ ਰਹੀ ਘਰ ਆਉਣ ਦਾ ਉਹਨੂੰ ਆਨਿਆ ਦੇਖੋ ਕਿੰਨੀ ਸੋਹਣੀ ਸੁੱਤੀ ਪਈ ਹੈ ਸਿਰ ਦੇ ਉੱਤੇ ਬਾਂਹ ਰੱਖ ਕੇ ਗਾਂ ਬਹੁਤ ਦਿਨਾਂ ਬਾਅਦ ਆਈ ਹੈ ਦੇਖ ਲਓ ਪਤਾ ਨਹੀਂ ਦਿਨਾਂ ਬਾਅਦ ਆਈ ਹੈ ਕਿ ਮੈਂ ਨਹੀਂ ਹੁੰਦਾ ਤਾਂ ਆਹ ਦੇਖੋ ਰੋਟੀਆਂ ਕਿੰਨੀਆਂ ਇਕੱਠੀਆਂ ਹੋ ਗਈਆਂ ਜਦ ਮੰਮੀ ਗਏ ਹੋਏ ਆ 2 ਦਿਨ ਹੋ ਗਏ ਆਹ ਦੇਖ ਲਓ ਆਪੇ ਹੀ ਆਉਣ ਲੱਗ ਗਈ ਗਾਂ ਦਾ ਚਲੋ ਰੋਟੀ ਖਿਲਾਉਂਦੇ ਹਾਂ ਪਹਿਲੇ ਆ ਜਾ ਆ ਦੇਖੋ ਥੱਲੇ ਕਿੰਨੀਆਂ ਖਿਲਾਰਤੀਆਂ ਰੋਟੀਆਂ ਖਾਧੀ ਘੱਟ ਹੈ ਖਿਲਾਰੀ ਜ਼ਿਆਦਾ ਹੈ ਆ ਦੇਖੋ ਮੇਰਾ ਮਾਊ ਆਇਆ ਮੇਰੇ ਕੋਲ ਮਾਊ ਆ ਲਓ ਮਾਊ ਇਹ ਮਾਊ ਬਟ ਦਿਸ ਮਾਊ ਮਾਊ ਹੈ ਮੇਰਾ ਮਾਊ ਇਹ ਮਾਊ ਆਨੇ ਪੁੱਛੋ ਮਾਊ ਕੀ ਹੁੰਦਾ ਹੈ ਦੇਖ ਲਓ ਸ਼ੋਪ 'ਤੇ ਕਸਟਮਰ ਆਉਂਦੇ ਆ ਮੈਨੂੰ ਕਿਹਾ ਮੈਂ ਕਿਹਾ ਕੁਛ ਕੰਮ ਵੀ ਕਰ ਲਏਗਾ ਕੋਈ ਪਾਪਾ ਦਾ ਹੱਥ ਵੀ ਬਟਾ ਦੇਗਾ ਨਹੀਂ ਬੈਠੀ ਇੱਦਾਂ ਦੇਖੀ ਜਾਂਦੀ ਆਏ ਬਸ ਕੋਈ ਆਉਂਦਾ ਮੰਮੀ ਦਾ ਆਇਆ ਤਾਂ ਫੋਨ ਮੰਮੀ ਨੇ ਬੋਲ ਰਹੇ ਥੇ ਮੇਰੇ ਨਾ ਸਪੀਕਰ ਔਨ ਕਰਕੇ ਕਿਉਂਕਿ ਮੈਨੂੰ ਆਦਤ ਹੈ ਸਪੀਕਰ ਔਨ ਕਰਕੇ ਗੱਲ ਕਰਨੇ ਦੀ ਆਨਿਆ ਲੱਗ ਗਈ ਵਿੱਚ ਕਹਿੰਦੇ ਫੂ ਬਾਅਦ ਗੱਲਾਂ ਕਰੀ ਗਈ ਫਿਰ ਲੱਭੇ ਆਲੇ ਦੁਆਲੇ ਇੱਦਾਂ ਦੇਖੇ ਮੰਮੀ ਬੋਲ ਰਹੇ ਤੇ ਆਨੇ ਆ ਤੇ ਲੱਗੀ ਹੋਈ ਇੱਦਾਂ ਦੇਖਣ ਵੀ ਕਿੱਥੇ ਆ ਫਿਰ ਬਾਅਦ 'ਚ ਗੱਲਾਂ ਕੀਤੀਆਂ ਇਹਨੇ ਬਹੁਤ ਸੋਹਣੀਆਂ ਅਤੇ ਰਾਤ 'ਤੇ ਇੰਨਾ ਜ਼ਿਆਦਾ ਇਹਦਾ ਪੇਟ ਦੁੱਖਿਆ ਪਤਾ ਨਹੀਂ ਕਿਆ ਹੋਇਆ ਪਤਾ ਇਹਨੂੰ ਕੁੜੀ ਨੂੰ ਕਿ ਇਹਦੀ ਜੋ ਪੀਂਦੀ ਸੀ ਦੁੱਧ ਜਦੇ ਹੀ ਬਾਹਰ ਸਾਰੀ ਰਾਤ ਰੋਂਦੀ ਰਹੀ ਬਹੁਤ ਜ਼ੋਰ ਪਾ ਰਹੀ ਸੀ ਪੇਟ 'ਚ ਤਾਂ ਫਿਰ ਅਸੀਂ ਮੰਮੀ ਨੂੰ ਕਿਹਾ ਕਿ ਇਹ ਦਵਾਈ ਜਿਹੜੀ ਇਹਦੀ ਆਨਿਆ ਦੀ ਹੈ ਉਹ ਮਿਲਦੀ ਹੈ ਰੋਪੜੀ ਜੇ ਖਤਮ ਹੁੰਦੀ ਰਾਤ ਕਿਉਂਕਿ ਇਹਨੂੰ 5-6 ਵਾਰੀ ਦਵਾਈ ਦੇਣੀ ਪਈ ਹੈ ਸਾਨੂੰ ਤਾਂ ਇਸ ਕਰਕੇ ਫਿਰ ਮੰਮੀ ਨੂੰ ਕਿਹਾ ਮੈਂ ਕਿਹਾ ਤੁਸੀਂ ਵੀ ਦਵਾਈ ਲੈ ਕੇ ਕਮਲ ਨੇ ਫੋਟੋ ਭੇਜਤੀ ਸੀ ਅਤੇ ਦਵਾਈ ਲੈ ਲਈ ਅਤੇ ਫਿਰ ਕਿਉਂਕਿ ਫਿਰ ਦਵਾਈ ਉਰੇ ਮਿਲੀ ਨਹੀਂ ਤਾਂ ਹੁਣ ਸਾਨੂੰ ਜਾਣਾ ਪੈਣਾ ਲੈਣ ਉਹਨਾਂ ਨੂੰ ਥੋੜ੍ਹੀ ਦੇਰ ਤੱਕ ਚੱਲਦੇ ਆ ਅਜੇ ਤਾਂ 8:30 ਹੋਏ ਆ ਹੈ ਨਾ ਕਮਲ ਕਿੰਨੇ ਵਜੇ ਚੱਲੀਏ ਫਿਰ ਇਹਨੂੰ ਖਾਣ ਦੀ ਜ਼ਿਆਦਾ ਕਾਹਲੀ ਹੈ ਨਾ ਦੇਖ ਲਓ ਦਾਲ 4 ਦਿਨ ਹੋ ਗਏ ਭਿਓਈ ਨੂੰ ਉਹ ਦਾਲ ਹੀ ਨਹੀਂ ਬਣੀ ਫਿਰ ਪਹਿਲੇ ਤਿਆਰ ਹੁੰਦੇ ਆ ਫਿਰ ਚੱਲੀਏ ਕਿਉਂਕਿ ਮੰਮੀ ਦਾ ਦਵਾਈ ਦਵੂਈ ਤਾਂ ਉਹਨਾਂ ਨੇ ਲੈ ਲਈ ਹੈ ਫੋਨ ਆ ਗਿਆ ਤਾਂ ਅਤੇ ਹੋਰ ਵੀ 1-2 ਚੀਜ਼ਾਂ ਸੀਗੀਆਂ ਅਤੇ ਉਹ ਵੀ ਲੈ ਲਈਆਂ ਉਹਨਾਂ ਨੇ ਕਿਆ ਹੈ ਇਹ ਬਿੱਲੂ ਇਹ ਬਿੱਲੀ ਕਿਆ ਹੈ ਕਿਆ ਹੈ ਨੀਂਦੀ ਬੋਲ ਰਹੇ ਤੇ ਆ ਦੇਖੀ ਦਵਾਈ ਲੈ ਲਈ ਕਹਿੰਦੀ ਹਾਂ ਮੈਂ ਅਜੇ ਦੁਕਾਨ ਦੇ ਵਿੱਚ ਹੀ ਫਸਿਆ ਹੋਇਆ ਤਾਂ ਕਿਉਂਕਿ ਕਸਟਮਰ ਥੇ ਮੈਂ ਅਜੇ ਸਮਾਨ ਚੱਕ ਰਿਹਾ ਤਾਂ ਇੱਧਰ ਦੇਖੋ ਦੋਨੋਂ ਮੈਡਮਾਂ ਤਿਆਰ ਹੋ ਗਈਆਂ ਦੇਖੋ ਨਵਾਂ ਸਟਾਈਲ ਉੱਧਰ ਹੀ ਘੁੰਮਿਆ ਦੂਜੇ ਸਾਈਡ ਨੂੰ ਇਹ ਦੇਖੋ ਇਹਨਾਂ ਨੇ ਕਿਹੜੇ ਸਟਾਈਲ ਦੀ ਕਮੀਜ਼ ਪਾਈ ਆ ਆਪਣੀ ਇਹ ਕਿੱਦਾਂ ਪਾਈ ਆ ਤੁਸੀਂ ਇਹ ਬਹੁਤ ਹੀ ਔਖੀ ਆ ਤੁਹਾਨੂੰ ਜੇ ਦੱਸਤੀ ਤੁਸੀਂ ਵੀ ਪਾਣ ਲੱਗ ਜਾਣਾ ਇਸ ਕਰਕੇ ਮੈਂ ਨਹੀਂ ਦੱਸੀ ਨਾ ਦੱਸੋ ਮੈਨੂੰ ਵੀ ਦੱਸ ਦਿਓ ਸਾਰੇ ਲੋਕਾਂ ਨੇ ਬਾਹਰ ਤੁਸੀਂ ਸਮਾਨ ਦਿੱਤਾ ਸਾਰੇ ਲੋਕ ਦੇਖ ਰਹੇ ਸੀ ਵੀ ਇਹ ਦੇਖ ਲਓ ਇਹਨੇ ਮੈਨੂੰ ਦੱਸਿਆ ਨਹੀਂ ਵੀ ਪੁੱਠੀ ਪਾਈ ਹੋਈ ਆ ਇਹਦੀ ਬਾਹਰ ਮੁੰਡਾ ਖੜਿਆ ਤਾਂ ਜਿਸ ਟਾਈਮ ਤਾਂ ਤੂੰ ਬੋਲ ਤਾਂ ਸਕਦੀ ਸੀ ਖਾ ਲੈ ਭੁੱਖੀ ਜੀ ਖਾ ਲੈ ਭੁੱਖੀ ਜੀ ਚਲੋ ਚਲੋ ਇਹ ਕਮਲ
ਹੁਣ ਅਸੀਂ ਚੱਲੇ ਹਾਂ ਅਤੇ ਬਹੁਤ ਲੇਟ ਹੋ ਗਏ ਹਾਂ, 10:30 ਵਜ ਗਏ। ਇਹ ਸ਼ੋਪ ਪਰ ਕਸਟਮਰ ਆਈ ਗਏ ਅਤੇ ਮੰਮੀ ਦਾ ਵੀ ਫੋਨ ਆ ਗਿਆ ਕਿ ਰੋਟੀ ਵੀ ਅਸੀਂ ਬਣਾਤੀ ਵੀ, ਆ ਕੇ ਜਲਦੀ ਖਾ ਲਓ ਫਿਰ ਵਾਪਸ ਵੀ ਆਉਣਾ। ਚਲੋ ਫਿਰ ਚੱਲਦੇ ਹਾਂ। ਨਾਨੀਆ ਕੁਛ ਖਾਣਾ ਹੈ ਤੂੰ? ਕੁਛ ਖਾਣਾ ਹੈ? ਚਲੋ ਚੱਲੀਏ ਫਿਰ। ਕਹਾਂ ਹਾਂ ਬੱਗੇ ਗਏ ਅਸੀਂ ਨਿਕਲ, ਫਟਾਫਟ ਨਿਕਲਦੇ ਕਿਉਂਕਿ ਨੰਨਿਆਂ ਦਾ ਫੋਨ ਆ ਗਿਆ 2-3 ਅਤੇ ਉਹ ਕਹਿ ਰਹੀ ਹੈ ਜੇ ਪਾਪਾ ਜਲਦੀ ਨਹੀਂ ਆਏ ਤਾਂ ਮੈਂ ਨਹੀਂ ਜਾਣਾ ਘਰ। ਹੁਣ ਅਸੀਂ ਪਹੁੰਚ ਚੁੱਕੇ ਘਰ ਦੇ ਬਾਹਰ ਅਤੇ ਆਹ ਦੇਖੋ ਅਜੇ ਮੈਡਮ ਤਿਆਰੀ ਕਰ ਰਹੀ ਹੈ ਆਪਣੀ, ਅਤੇ ਇੱਧਰ ਮੈਡਮ ਸਾਡੀ ਛੋਟੀ ਮੈਡਮ ਸੁੱਤੀ ਪਈ ਹੈ। ਇਹ ਆਉਂਦੇ ਹਾਂ, ਆਹ ਦੇਖੋ ਸੁੱਤੀ ਪਈ ਗੱਲਾਂ ਘਰਾੜੇ ਮਾਰਦੀ ਹੈ, ਬਹੁਤ ਛੋਟੇ ਛੋਟੇ ਐਸੇ ਘਰਾੜੇ ਮਾਰਦੀ ਹੈ। ਆ ਦੇਖੋ ਉੱਠ ਗਈ। ਇਹ ਆਉਂਦੇ ਹਾਂ, ਪੁੱਜ ਗਈ ਦੀਦੀ ਕੋਲ। ਚੱਲ ਦੀਦੀ ਕੋਲ ਚੱਲੀਏ। ਅਸੀਂ ਚਲੇ ਗਏ ਨੀਚੇ ਵਾਲੇ ਮਾਮਾ ਦੇ ਘਰ ਤੇ ਅਸੀਂ ਨੰਨਿਆਂ ਨੂੰ ਆਵਾਜ਼ਾਂ ਮਾਰ ਰਹੇ ਤੇ ਨੰਨਿਆਂ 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 ਜਦ ਅੰਦਰ ਗਏ ਮੈਂ ਵੀ ਇਹੀ ਸੋਚਿਆ, ਮਤਲਬ ਕਿ ਉੱਧਰ ਉੱਚਾ ਖੇੜਾ ਵੀ ਉੱਪਰ ਕਹਿੰਦੇ ਆ ਉੱਧਰ। ਚਲੋ ਹੁਣ ਚੱਲਦੇ ਹਾਂ ਉੱਪਰ ਕਿਉਂਕਿ ਮੰਮੀ ਦਾ ਉੱਪਰ ਥੇ ਅਸੀਂ ਹੁਣ ਫਿਰ 5 ਮਿੰਟ ਚਲੋ ਉੱਥੇ ਵੀ ਮਿਲੇ ਆਏ। ਚਲੋ ਉੱਪਰ ਚੱਲਦੇ ਆ ਫਟਾਫਟ, ਮੰਮੀ ਦਾ ਫੋਨ ਆ ਰਿਹਾ ਬਾਰ ਬਾਰ ਆਉਣਾ ਹੀ। ਚਲੋ ਮੈਂ ਤੇ ਕਮਲ ਥੱਲੇ ਤੋਂ ਤੁਰ ਕੇ ਆਏ ਹਾਂ ਕਿਉਂਕਿ ਇੱਥੇ ਗੱਡੀ ਖੜਾਉਣ ਦੀ ਜਗ੍ਹਾ ਨਹੀਂ ਆ ਰਹੀ, ਉੱਪਰ ਤੰਗ ਗਲੀ ਹੈ ਪਰ ਗੱਡੀਆਂ ਹੀ ਗੱਡੀਆਂ ਖੜੀਆਂ। ਲਓ ਅਸੀਂ ਪਹੁੰਚ ਗਏ ਹਾਂ। ਇਹ ਨਿਆ ਕਾਕੀ ਨਮਸਤੇ ਕਿਹਨੇ ਕਰਨੀ ਆਨਿਆਂ ਨੂੰ? ਨੰਨਿਆਂ ਲੱਗੀ ਆਪਣੀ ਆਨਿਆਂ ਨੂੰ ਮਿਲਣ। ਮੈਂ ਤੁਹਾਨੂੰ ਕਿਹਾ ਤਾਂ ਨਾ ਕਿ ਇਹਦੇ ਕਰਕੇ ਕਾਲੀ ਸੀ। ਨਿਆ ਕੀ ਸ਼ੂ ਆ ਲਓ, ਦਾਦੀ ਦੇ ਕੋਲ ਚੜ ਗਈ ਹੈ ਆਨਿਆਂ। ਆ ਦੇਖੋ ਇਹਨੇ ਆਂਦੀ ਸਾਰੀ ਰਵਾਤ ਦੀ ਹੈ ਨੰਨਿਆਂ ਨੇ, ਫਿਰ ਕਹਿ ਰਹੀ ਹੈ ਕਿ ਦੀਦੀ ਨੂੰ ਭੁੱਲ ਗਈ। ਨੀਤਿਆ ਕਿੱਥੇ ਆ? ਇਹ ਨੰਨਿਆ ਨੀਤਿਆ ਸੋ ਵੀ ਗਈ ਤੇ ਤੂੰ ਨੀ ਸੁੱਤੀ ਹੈ ਤਾਂ ਪੂਰੀ ਇੰਜੋਏ ਕਰ ਰਹੀ ਹੈ ਹੈ। ਫਿਰ ਕਿੱਥੇ ਕਢਾਈ ਤੁਸੀਂ? ਬਸ ਕਰ ਕੇ ਉਹ ਤਾਂ ਕਢਾਣੀ ਠੀਕ ਨਹੀਂ ਹੈ, ਤਾਂ ਹੀ ਤੇਰੀ ਪੱਕ ਗਈ ਉਹ। ਦੇਖੀ ਨੰਨੇ ਇਹਨੇ ਰੋਣ ਲੱਗ ਜਾਣਾ ਹੁਣ, ਇਹ ਨੰਨਿਆ ਰੋਣ ਲੱਗ ਜਾਣਾ। ਚਲੋ ਹੁਣ ਰੋਟੀ ਰਾਟੀ ਖਾਂਦੇ ਫਿਰ ਚੱਲਦੇ ਆ ਘਰ ਫਟਾਫਟ ਕਿਉਂਕਿ ਬਹੁਤ ਟਾਈਮ ਹੋ ਗਿਆ। ਤੇ ਤੁਹਾਨੂੰ ਦੱਸਿਆ ਹੀ ਕਿ ਅਸੀਂ ਥੱਲੇ ਚਲੇ ਗਏ ਤੇ ਮੰਮੀ ਹੋਣੀ ਸੀਗੇ ਉੱਪਰ, ਇਸ ਕਰਕੇ ਸਾਨੂੰ ਟਾਈਮ ਲੱਗ ਗਿਆ ਥੱਲੇ ਹੋਰ। ਪਹਿਲੇ ਮਾਮਾ ਦੇ ਘਰ ਤੇ ਥੱਲੇ, ਫਿਰ ਉੱਪਰ ਵਾਲੇ ਮੰਮੀ ਸੀਗੇ ਉੱਪਰ ਵਾਲੇ ਮਾਮਾ ਦੇ, ਤੇ ਉਰੇ ਵੀ ਆਏ ਆ ਤਾਂ ਮਾਮਾ ਵੀ ਸੁੱਤੇ ਪਏ ਆ ਸਾਰੇ, ਬਸ ਹੀ ਮਾਮੀ ਜਾਗਦੇ ਆ ਉਹ ਵੀ ਰੋਟੀ ਕਰਕੇ। ਚਲੋ ਰੋਟੀ ਖਾਂਦੇ ਫਿਰ ਚੱਲਦੇ ਆ। ਤੇ ਨੰਨਿਆਂ ਨੇ ਤਾਂ ਬਹੁਤ ਦੁਖੀ ਕਰਤਾ ਇਹਨੂੰ, ਆਂਦੀ ਸਾਰੀ ਰਵਾਣਾ ਲੱਗ ਗਈ ਹੈ। ਲਓ ਜੀ ਹੁਣ ਅਸੀਂ ਆ ਚੁੱਕੇ ਹਾਂ ਗੱਡੀ 'ਚ ਉੱਪਰੋਂ ਤੇ ਨੰਨਿਆਂ ਨੂੰ ਬਹੁਤ ਔਖਾ ਲੈ ਕੇ ਆਏ ਹਾਂ ਪਰ ਆ ਗਈ ਹੈ ਸਾਡੀ ਨੰਨਿਆਂ। ਚਲੋ ਚੱਲਦੇ ਹਾਂ ਹੁਣ ਘਰ ਕਿਉਂਕਿ ਥੱਲੇ ਵੀ ਨਹੀਂ ਜਾ ਹੋਣਾ, ਇਹਦਾ ਸਮਾਨ ਤਾਂ ਸਾਰਾ ਹਰਸ਼ੀਤ ਉਹਨਾਂ ਦੇ ਘਰ ਹੈ ਪਰ ਮੰਮੀ ਬਾਅਦ 'ਚ ਆ ਕੇ ਲੈ ਜੂੰਗੇ ਕਿਉਂਕਿ ਰਾਤ ਹੋ ਗਈ। ਕਿੰਨੇ ਵੱਜ ਗਏ ਕਮਲ? 12 ਉੱਪਰ। ਚਲੋ ਚੱਲੀਏ ਫਿਰ ਮੰਮੀ ਫਟਾਫਟ, ਪਾਣੀ ਦਿਓ ਮੰਮੀ ਮੈਨੂੰ ਵੀ। ਆ ਦੇਖੋ ਕਿੱਥੇ ਬੈਠੇ ਹੋਏ ਚੜ ਕੇ, ਦੇਖ ਲਓ ਇਹਨੂੰ ਲੱਗ ਰਿਹਾ ਇਹ ਕਹਿੰਦਾ ਮੇਰੀ ਗੱਡੀ ਹੈ ਕੋਈ ਹੋਰ ਨਾ ਆਇਓ। ਰਾਖੀ ਰੱਖ ਰਿਹਾ ਆਪਣੇ ਮਾਲਕ ਦੀ ਗੱਡੀ। ਹੁਣ ਅਸੀਂ ਪਹੁੰਚ ਚੁੱਕੇ ਹਾਂ ਘਰ, 1 ਵੱਜ ਚੁੱਕਿਆ ਅਤੇ ਨੰਨਿਆਂ ਵੀ ਸੁੱਤੀ ਪਈ ਹੈ ਅਤੇ ਆਨਿਆਂ ਤਾਂ ਸਾਡੀ ਉੱਠ ਗਈ ਹੈ। ਫਿਰ ਚਲੋ ਫਿਰ ਕਿੱਦਾਂ ਦੀ ਲੱਗੀ ਤੁਹਾਨੂੰ ਅੱਜ ਦੀ ਵੀਡੀਓ? ਅਗਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ, ਨਾਲ ਦੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ, ਜਦ ਤੱਕ ਲਈ ਬਾਏ ਬਾਏ।